ਠੀਕ ਹੈ ਆ ਇੰਨੀ ਕੁ ਕਾਲੀ ਸੀ ਨਾ ਇਹਨੂੰ ਇੰਨੀ ਕੁ ਕਾਲੀ ਭਾਈ ਪਿੱਛੇ ਕਰੋ ਭਾਈ ਨੂੰ ਦੋ ਪਹਿਲਾਂ ਭਾਈ ਨੂੰ ਭਾਈ ਦਾ ਮੂੰਹ ਹਾਂ ਜਾਣਾ ਨਹੀਂ ਨਾ ਫਿਰ ਕੀ ਕੀ ਬਾਤ ਹੈ ਇਹ ਚ ਕਾਜੂ ਬਦਾਮ ਗਿਰੀਆਂ ਖੋ ਕੇ ਲਿਆਂਦੇ ਵੇ ਸ਼ਰਮ ਨਹੀਂ ਆਉਂਦੀ ਉਪਰਾ ਸ਼ਹਿਰ ਜਾਣਾ ਬੜਾ ਗੁੱਡੀ ਲੈ ਆ ਆ ਵੀ ਵਾਹ ਨਾਈਸ ਸਾਰੇ ਇਹਦੇ ਉੱਤੇ ਰੱਖ ਲੋ ਜੀ ਜੇ ਭਾਈ ਨੇ ਸਾਰੀਆਂ ਮਿਰਚਾਂ ਪਾ ਦੀਆਂ ਵੀਆਂ ਦੀਆਂ ਜੇ ਭਾਈ ਗੁੱਸਾ ਨਾ ਕਰਿਓ ਰੂਹ ਵਾਲੇ ਭਾਈ ਲੱਗਣ ਦੇ ਧਿਆਨ ਨਾ ਭਾਈ ਚੱਲ ਇੱਧਰ ਮੂੰਹ ਕਰਕੇ ਹਾਂਜੀ ਕੀ ਹਾਲ ਚਾਲ ਸਾਰਿਆਂ ਦਾ ਫਿਰ ਤੋਂ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਤੇ ਮੈਂ ਤੁਹਾਡਾ ਆਪਣਾ ਜੇ ਰਾਮ ਗੜੀਆ ਤੇ ਬੇਗਾਨਿਆਂ ਦਾ ਅਨਮੋਲ ਸੋ ਅਸੀਂ ਆਏ ਸੀ ਜੀ ਇੱਕ ਮੀਟਿੰਗ ਤੇ ਬਹੁਤ ਜ਼ਰੂਰੀ ਇੰਪੋਰਟੈਂਟ ਮੀਟਿੰਗ ਸੀਗੀ ਤੇ ਸਾਡਾ ਪਲਾਨ ਸੀਗਾ 2 ਵਜੇ ਦਾ ਚੈਂਬਰ ਲਾਉਣ ਦਾ ਠੀਕ ਹੈ ਤੇ ਵਿਚਾਰੇ ਮੁੰਡੇ ਸਾਡੇ ਯਾਰ ਦੋਸਤ ਸਾਰੇ ਵੇਟ ਕਰ ਰਹੇ 2 ਵਜੇ ਦਾ ਤੇ ਇੱਥੇ ਟਾਈਮ ਕੀ ਹੋ ਗਿਆ 4 ਵਜੇ 2 ਘੰਟੇ ਹੋ ਗਏ ਇਹਨਾਂ ਨੂੰ ਵੇਟ ਕਰਦਿਆਂ ਸੋ ਆਪਾਂ ਸੀਗੇ ਜੀ ਰਣਜੀਤ ਐਵੀਨਿਊ ਥੋੜ੍ਹਾ ਜਿਹਾ ਕੰਮ ਘੁੰਮ ਆਏ ਸੀਗੇ ਜ਼ਰੂਰੀ ਕੰਮ ਵੀ ਤੁਹਾਨੂੰ ਦੱਸਿਆ ਨਾ ਬਹੁਤ ਜ਼ਰੂਰੀ ਆ ਸੋ ਹੁਣ ਚੱਲੇ ਹਾਂ ਜੀ ਆਪਾਂ ਆਪਣੇ ਘਰ ਅਤੇ ਚੈਂਬਰ ਲਾਉਂਦੇ ਹਾਂ ਅਤੇ ਨਾਲ ਰਗੜਾ ਐਂ ਐਂ ਕਰਕੇ ਹੈ ਸੋ ਬੜਾ ਦਿਲ ਕਰ ਰਿਹਾ ਸੀਗਾ ਤੁਹਾਨੂੰ ਪਤਾ ਜੀ ਗਲਤ ਕੰਮ ਆਪਾਂ ਕੋਈ ਨਹੀਂ ਕਰਨਾ ਠੀਕ ਹੈ ਸੋ ਚੰਗੇ ਚੰਗੇ ਕੰਮ ਕਰਨੇ ਹਾਂ ਆਪਾਂ ਹੈਲਥੀ ਚੀਜ਼ਾਂ ਖਾਣੀਆਂ ਬੜੀ ਭੁੱਖ ਲੱਗੀ ਆ ਅਤੇ ਮੈਂ ਕਿਹਾ ਚੱਲ ਯਾਰ ਚਾਂਪਾਂ ਚੁੰਪਾਂ ਖਾਧੀਆਂ ਜਾਣ ਸੋ ਚੱਲਦੇ ਹਾਂ ਜੀ ਰਸਤੇ ਥੋੜ੍ਹਾ ਸਮਾਨ ਸਮੂਨ ਲੈਂਦੇ ਹਾਂ ਅਤੇ ਜਾ ਕੇ ਗਾਲਾਂ ਗੂਲਾਂ ਕੱਢਦੇ ਹਾਂ ਅਤੇ ਸੁਣਦੇ ਵੀ ਹਾਂ ਕਿ ਨਹੀਂ ਕੀ ਕਹਿੰਦੇ ਮੁੰਡੇ ਗਾਲੀਆਂ ਸੁਣਨੀਆਂ ਜਾਂ ਕੱਢਣੀਆਂ ਕੱਢ ਤੁਸੀਂ ਸਕਦੇ ਮੈਂ ਤਾਂ ਸੁਣ ਨਹੀਂ ਸਕਦਾ ਇਹਨੂੰ ਕਹਿੰਦੇ ਉਹ ਆਨਾ ਨਹੀਂ ਪਿਆ ਵੀ ਆਨਾ ਨਹੀਂ ਪਿਆ ਵੀ ਤਾਂ ਮੈਂ ਹੁਣ ਕਿਹਾ ਉਹ ਭਾਅ ਜੀ ਆ ਜਾਓ ਸੋ ਚੱਲਦੇ ਹਾਂ ਜੀ ਘਰਾਂ ਨੂੰ ਪਹੁੰਚ ਗਿਆ ਜੀ ਲੋਕੇਸ਼ਨ ਦੇ ਉੱਤੇ ਤੇ ਆਉਂਦੇ ਇਹਨਾਂ ਨੂੰ ਪਈਆਂ ਨੇ ਗਾਲਾਂ ਠੀਕ ਹੈ ਇੰਨੀ ਕੁ ਕਾਲੀ ਸੀ ਨਾ ਇਹਨੂੰ ਇੰਨੀ ਕੁ ਕਾਲੀ ਲਾ ਵੀ ਦਿੱਤਾ ਮਿਹਨਤ ਕੀਤੀ ਤੂੰ ਜਾ ਯਾਰ ਇਤਨਾ ਨਾ ਆਹੀ ਘੁਮਾ ਕੇ ਆਹ ਫੜਦਾ ਫੋਨ ਕਰਕੇ ਤੈਨੂੰ ਕਿਹਾ ਵੀ ਫੋਨ ਕਰਕੇ ਕੀ ਆਹ ਦੱਸ ਐਕਸਾਈਟਮੈਂਟ ਕਰਨੇ ਹੀ ਕਿ ਬਲੌਗ ਕਰਨਾ ਉੱਥੇ ਜਾ ਕੇ ਤੁਸੀਂ ਹੁੰਦੇ ਆਂ ਲੋ ਜੀ ਆਹ ਆਹ ਪਈਆ ਹੁੰਦੀ ਆ ਲੋ ਲਾਠੀਆਂ ਪਾਵੇ ਨੂੰ ਲਾਠੀਆਂ ਪਾਵੇ ਬਸ ਇਹੀ ਬਚਿਆ ਜੀ ਹੁਣ ਨਹੀਂ ਵਧੀਆ ਵਧੀਆ ਮਿਹਨਤ ਕਰ ਚੁੱਕੇ ਆ ਮੁੰਡੇ ਬਹੁਤ ਜ਼ਿਆਦਾ ਕੀਤੀ ਤੂੰ ਵੀ ਵੇਖ ਪੀਣਾ ਵਾ ਤੀ ਬਸ ਪੀਣਾ ਵਾ ਸਾਰੇ ਕਾਲਾ ਕਿਉਂ ਆ ਰਿਹਾ ਕਿ ਤੂੰ ਹੈਗਾ ਕਾਲਾ ਹੈਗਾ ਕਾਲਾ ਨਾ ਮੈਂ ਵੀ ਹੋ ਗਿਆ ਮੈਂ ਵੀ ਤੇਰੇ ਨਾਲ ਦਾ ਹੀ ਹੋ ਗਿਆ ਮੈਂ ਗੋਰਾ ਆਂਦਾ ਕਿ ਨਹੀਂ ਹਾਂ ਤੂੰ ਪੂਰਾ ਗੋਰਾ ਤੇਰੇ ਨਿਸ਼ਾਨ ਆ ਰਹੇ ਮੂੰਹ ਤੇ ਓ ਮਾਈ ਗੋਡ ਯਾਰ ਨਿਸ਼ਾਨ ਨਹੀਂ ਨਾ ਹੋਣੇ ਚਾਹੀਦੇ ਜਾਣਾ ਨਹੀਂ ਨਾ ਫਿਰ ਗੋਰਾ ਕੀ ਬਾਤ ਹੈ ਇਰਚ ਇਰਚ ਕਾਜੂ ਬਦਾਮ ਗਿਰੀਆਂ ਖਸਕਾਸ ਤੇ ਗੁਲਾਬ ਦੇ ਫੁੱਲ ਲਾਚੀ ਪਿਓ ਇਹੀ ਹੈ ਪਿਓ ਇਹੀ ਕਿ ਉਦਾਂ ਹੀ ਨਹੀਂ ਨਹੀਂ ਓਵੇਂ ਹੀ ਬਸ ਠੀਕ ਹੈ ਆ ਵੇਖ ਲੋ ਰੰਗ ਕਲਰ ਵੇਖ ਲੋ ਪੂਰੀ ਯੈਸ ਹੋ ਗਈ ਤੇ ਪਹਿਲਾਂ ਦੱਸ ਦੇ ਮੈਂ ਕੇਸਰ ਵੀ ਲੈ ਆਉਂਦਾ ਘਰੇ ਪਈ ਪਿਓਰ ਕੇਸਰ ਪਤਾ ਉਹਦੇ ਨਾਲ ਬੜਾ ਫਰਕ ਪੈਣਾ ਸੀਗਾ ਉਹਨਾਂ ਟੇਸਟ ਬੜਾ ਬੜਾ ਵਧੀਆ ਆ ਚਲੋ ਲੈਟਸ ਸੀ ਤੇ ਰਗੜਾ ਲੱਗ ਗਿਆ ਆ ਪੂਰਾ ਹੈ ਗੋੜ ਚ ਬਣਾਉਣੀ ਆ ਗੋੜ ਚ ਬਣਾਉਣੀ ਨਾ ਮੈਂ ਕਹਿ ਰਿਹਾ ਫਿਰ ਤੇ ਖਿੱਚ ਦੋ ਕੰਮ ਨੂੰ ਸ਼ੂਗਰ ਆਪਾਂ ਯੂਜ਼ ਨਹੀਂ ਕਰਨੀ ਓਏ ਭੋਰੂ ਨਾ ਕੰਮ ਕਰੀ ਤੈਨੂੰ ਦੱਸਦਾ ਪਹਿਲਾਂ ਭੁੱਖੀ ਨਾ ਕਰ ਨਹੀਂ ਉਹ 뮤직 ਲੱਗ ਜਾਏਗਾ ਉਹ ਪੀਰੇ ਕੁਝ ਨਹੀਂ ਜਿੱਦਾਂ ਆ ਕੇ ਫੜ ਜਾਈ ਲੋ ਜੀ ਵਿੱਚ ਹੁੰਦਾ ਪਰਾ ਵਿਚਕਾਰ ਆ ਕੇ ਜਾ ਗਈ ਫਿਰ ਕੀ ਆ ਵੀਡੀਓ ਵੀਡੀਓ ਬਣਾਉਣੀ ਓਏ ਪਿੱਛੇ ਜੇ ਭਾਈ ਪਿੱਛੇ ਕਰੋ ਭਾਈ ਨੂੰ ਦੋ ਪਹਿਲਾਂ ਭਾਈ ਨੂੰ ਭਾਈ ਦਾ ਮੂੰਹ ਹਾਂ ਉਹ ਭਾਈ ਦਾ ਮੂੰਹ ਐਡਾ ਵਾ ਇਹਦੇ ਪਿੱਛੋਂ ਵੀ ਆ ਜਾਣਾ ਵਾ ਐਡਾ ਤੇਰਾ ਮੂੰਹ ਹੈਗਾ ਭਾਈ ਦਾ ਭਾਈ ਨਹੀਂ ਗੁੱਡੀ ਤੇ ਹੁੰਦੇ ਸੀ
ਕਾਲੀ ਮਿਰਚ ਤੋਂ ਬਿਨਾ ਮਜ਼ਾ ਨੀ ਆਉਣਾ ਗਾੜੀ ਸਬਜ਼ੀ ਬਣਾਉਣਾ ਤੜਕਾ ਲਾਉਣਾ ਸਕੈਨਰ ਉਹਦਾ ਸਕੈਨਰ ਭੇਜ ਦੀ ਜਾ ਭਰ ਕੇ ਜਾ ਗੁੱਡੇ ਲੈ ਕੇ ਆਈ ਬੇਟੇ ਆਪਾਂ ਬਾਹਰੋਂ ਘਟਾ ਕੇ ਦੇ ਦਾਂਗੇ ਪੇਮੈਂਟ ਮੂੰਹ ਵੇਖੀ ਉਹਦਾ ਮੂੰਹ ਵੇਖੀ ਉਹਦਾ ਓਏ ਨੱਚ ਕੇ ਵਿਖਾਈ ਇੱਧਰ ਮੂੰਹ ਕਰਕੇ ਦੋ ਚਾਰ ਹੀ ਕੋਲੇ ਪਾਉਣੇ ਆਪਾਂ ਠੀਕ ਹੈ ਹੈਲੋ ਦੋ ਚ ਚਾਰ ਠੀਕ ਆ ਇਹਨੂੰ ਤੋੜ ਲੈਣਾ ਸਾਰਿਆਂ ਨੂੰ ਕਿਵੇਂ ਟੁੱਟੂਗਾ ਮੈਂ ਦੱਸਦਾ ਕੀ ਕਰ ਰਿਹਾ ਇਹਦੇ ਹਾਰਡ ਹੀ ਬੜਾ ਕਰਾਟਾ ਮਾਰਾ ਕਰਾਟਾ ਦਾ ਲੱਗਦੇ ਆ ਨਾ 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 ਸੱਟ ਲਵਾਏਗਾ ਬਟ ਰਹੀ ਇਹ ਵੀ ਤੋੜਨੇ ਇਹ ਵੀ ਪਰਤਲੇ ਕਰਨੇ ਪੈਣੇ ਆਪਾਂ ਨੂੰ ਦੱਸਾਂ ਕੀ ਕਰ ਰੁੱਕ ਮੈਂ ਦੱਸਦਾ ਲਿਸਨ ਆਹ ਫੜ ਇੱਧਰ ਆ ਕੋਲੇ ਇਹਦੇ ਉੱਤੇ ਰੱਖ ਇਹਦੇ ਨਾਲ ਤੋੜ ਚੱਕ ਕੇ ਚੀਜ਼ ਨਾਲ ਤੋੜ ਲੱਕੜ ਫੜ ਤੂੰ ਜਾਂ ਪੱਥਰ ਫੜ ਰੁੱਕ ਧੰਨ ਗੁਰੂ ਰਾਮ ਦਾ ਆਹ ਫੜ ਵਾਹ ਨਾਈਸ ਸਾਰਾ ਇਹਦੇ ਉੱਤੇ ਰੱਖ ਵੇਖਿਆ ਮੇਰੀ ਆਈਡੀਆ ਬ੍ਰੇਨ ਪਾਵਰ ਨਾਈਸ ਯਾਰ ਹਣੇ ਟੁੱਟਣ ਨਾ ਮਤਲਬ ਕਿਵੇਂ ਮਰਜ਼ੀ ਟੁੱਟਣ ਟੁੱਟ ਜਾ ਸਕਦੇ ਓ ਵੈਰੀ ਗੁੱਡ ਨਾਈਸ ਖਲਾਰਾ ਪਾ ਚੰਗਾ ਚੰਗਾ ਖਲਾਰਾ ਵਾ ਵੇਖੋ ਮਿਹਨਤ ਵੇਖੋ ਖਲਾਰਾ ਪਾ ਲਿਆਂਦੀਆਂ ਗੁੱਡੀਆਂ ਇਹਨਾਂ ਨੇ ਕਿ ਨਹੀਂ ਲਿਆਂਦੀਆਂ ਜੀ ਹਾਂ ਹਾਂ ਬੜੇ ਆਰਾਮ ਨਾਲ ਇੱਕੋ ਲਿਆ ਜਵਾਕ ਕੋ ਖੋ ਕੇ ਲਿਆਂਦੇ ਸ਼ਰਮ ਨੀ ਆਉਂਦੀ ਆਹ ਵੀ ਕਿਹਦੇ ਕੋ ਮਿਲਦੀਆਂ ਪਈਆਂ ਆਹਦੇ ਕੋ ਨਹੀਂ ਉਹ ਘਰਦਿਆਂ ਨੂੰ ਲੈਣ ਗਿਆ ਕਮਾਲ ਹੋ ਗਈ ਯਾਰ ਦੱਸ ਗੁੱਡੀ ਨਹੀਂ ਡਾ ਸਕਦੇ ਆਪਾਂ ਡਾ ਕੇ ਕਹਿੰਦਾ ਕਰਨਾ ਪੰਗੇ ਕਿਹਦੇ ਲੈਣੇ ਆ ਲਓ ਜੀ ਜੇ ਭਾਈ ਨੇ ਸਾਰੀਆਂ ਮਿਰਚਾਂ ਪਾ ਦੀਆਂ ਵੀਹਾਂ ਦੀਆਂ ਵੀਹਾਂ ਦੀਆਂ ਲੈ ਕੇ ਆਏ ਸਾਰੀਆਂ ਪਾ ਦੀਆਂ ਉਹ ਨਹੀਂ ਫਰਕ ਪੈਂਦਾ ਨਹੀਂ ਨਹੀਂ ਠੀਕ ਆ ਠੀਕ ਆ ਜਾ ਜੀ ਤੇਰਾ ਤੇ ਮੂੰਹ ਹੀ ਪਤਾ ਨਹੀਂ ਕਿਵੇਂ ਦਾ ਹੋ ਗਿਆ ਫੜੋ ਓਏ ਫੜੋ ਮੈਂ ਕਿਵੇਂ ਫੜਾ ਹੋ ਜਾ ਤੂੰ ਆ ਜਾ ਆ ਜਾ ਕੋਈ ਗੱਲ ਨਹੀਂ ਸ਼ਰਮਾਉਣਾ ਨਹੀਂ ਆਪਾਂ ਤੁਸੀਂ ਸਿਆਣੇ ਹੋ ਤੂੰ ਸਮਝਾ ਜੇ ਭਾਈ ਹੋ ਤੂੰ ਸਮਝਾ ਨਹੀਂ ਸਮਝਾ ਸਮਝ
ਘੁੱਲ ਗਏ ਯਾਰ ਡਬਲ ਹੀ ਓਕੇ ਆ ਸਿੰਗਲ ਜ਼ਿਆਦਾ ਹੋਣਾ ਪਤਲਾ ਪਾਣੀ ਦਾ ਸੁੱਕ ਗਏ ਪਾਣੀ ਵੀ ਜਾਣਾ ਪੈਣਾ ਵਾ ਧੋਣਾ ਤੇ ਆਈਏ ਪੁੱਪੀ ਪਾਣੀ ਤੈਨੂੰ ਹੋਰ ਲਿਆਉਣਾ ਪੈਣਾ ਤੈਨੂੰ ਹੁਣ ਨੀ ਦਿਓ ਕਿੱਥੇ ਰਹਿ ਗਿਆ ਬਸ ਉਹ ਬੋਲਣਾ ਨੀ ਨਾ ਹੁਣ ਮੈਂ ਬਲੌਗ ਚ ਨਹੀਂ ਤੇ ਲੋਕਾਂ ਨੇ ਕਹਿੰਦਾ ਗਾਲਾਂ ਕੱਢਦਾ ਚੰਗਾ ਕੰਮ ਕਰਦੇ ਕਰਦੇ ਯਾਰ ਘੱਟੋ ਘੱਟ 20-30 ਫੋਨ ਆ ਗਏ ਕਹਿੰਦੇ ਬਸ ਉਹਨਾਂ ਨੂੰ ਲਾਸਟ ਫੋਨ ਕਰਦੇ ਕਿ ਆ ਗਏ ਤੇ ਤੁਸੀਂ ਆਉਂਦੇ ਆਉਂਦੇ ਕੁੜੇ 50 ਫੋਨ ਫੇਰ ਕਰਦੇ ਬਸ ਆ ਚਾਪਾ ਹੀ ਖਾਣੀ ਮੈਂ ਯਾਰ ਤੂੰ ਕੀ ਉੱਠ ਕੇ ਵੇਖਣ ਦਿਆ ਵਾ ਜੋ ਕਹੇਗਾ ਉਹ ਕਰਾ ਦਾਂਗੇ ਉਹ ਵੀ ਜਾਣ ਲੋ ਉਹ ਬਾਅਦ ਚ ਮਿਲ ਜਾ ਯਾਰ ਤੂੰ ਚੁੱਪ ਕਰੇਗਾ ਸਿਆਣੇ ਕੀ ਕਰਦੇ ਹੁੰਦੇ ਠੀਕ ਆ ਵੀਰ ਜੀ ਸੋਰੀ ਪੜੋ ਕੈਮਿਸਟਰੀ ਲਾਗੇ ਕਰਨ ਕਿਨੂੰ ਰਸ ਵੀ ਤੇ ਆਵੇ ਨਾ ਇਹਦਾ ਕਿ ਨਹੀਂ ਬਿਲਕੁਲ ਬਿਲਕੁਲ ਸਮੈਲ ਵਧੀਆ ਆ ਰਹੀ ਹੈ ਉਹ ਵੀ ਕਾਲੀ ਮਿਰਚ ਦੀ ਜ਼ਿਆਦਾ ਜਿੰਨੀ ਧੁੰਦੀ ਵਿੱਚ ਬਾਹ ਨਾਲੇ ਕਾਲੀ ਮਿਰਚ ਵਧੀਆ ਗਲੇ ਇਹ ਘੁੱਟ ਘੁੱਟ ਸਾਰੇ ਦਿਨ ਪੀਣ ਨਾਲ ਕਾਲੀ ਮਿਰਚ ਠੰਡੀ ਵੀ ਹੁੰਦੀ ਆ ਮਰੀਜ਼ ਪੂਰੇ ਟਾਈਮ ਤੇ ਜੋੜ ਸਟਾਰਟ ਹੋਇਆ ਰਗੜੀ ਨਾ ਰੁਕ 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 ਏਦਾਂ ਨਾ ਕਰ ਮੈਂ ਦੱਸਦਾ ਚਮਚ ਨਹੀਂ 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 ਵੇਖੀ ਚਮਚ ਰਗੜਾਂਗੇ ਕਿਆ ਬਾਤ ਹੈ ਜੀ ਜੇ ਬਈ ਇਸ ਲਈ ਮੈਂ ਤੁਹਾਨੂੰ ਲੱਭਣ ਲੱਗਦਾ ਤੁਸੀਂ ਕੀਤੀ ਹੈ ਹੈ ਨਾ
ਦੋ ਨਿਸ਼ਾਨੀ ਚੰਗੇ ਵੇਲੇ ਆਪਾਂ ਫਾਈਨਲ ਨਹੀਂ ਤੇ ਵਿੱਚੇ ਫਟਣਾ ਹੀ ਸਾਰਾ ਉਹ ਕੀ ਹੋਣਾ ਸੀ ਕੰਮ ਨਹੀਂ ਆਇਆ ਕੁਝ ਧਿਆਨ ਤੁਹਾਡੇ ਜਰਾਬਾਂ ਦੇ ਲੱਗਣ ਦਿਆ ਏ ਚੰਗਾ ਹੋ ਜੇ ਪਣੀ ਸਾਰਾ ਪਾ ਦਈਏ ਪਾਰੋ ਪਾ ਦੋ ਮਿੱਠਾ ਤੇਜ਼ ਹੀ ਆ ਕੋਈ ਨਾ ਪਾ ਦਈਏ ਓਕੇ ਆ ਕੰਮ ਮਿੱਠਾ ਤੇਜ਼ ਵੀ ਨਾ ਆਪਾਂ ਬੁੱਢੇ ਥੋੜੀ ਆ ਹੁਣ ਇਹਦਾ ਟੇਸਟ ਕਰੀਏ ਫਟਾਫਟ ਗਲਾਸ ਚਮਚ ਲੈ ਕੇ ਵੇਖੋ ਚੰਮੇ ਨਾਲ ਰੰਗ ਘੈਂਟ ਨਿਕਲਿਆ ਜੀ ਹਨਾ ਬਾਬਾ ਜੀ ਦਾ ਨਾਮ ਚੰਮੇ ਨਾਲ ਕਰਨਾ ਟੇਸਟ ਤੇ ਹੋਰ ਗਲਾਸ ਭਰ ਕੇ ਵੀ ਨਹੀਂ ਪਹਿਲਾਂ ਵੇਖੀਏ ਸਹੀ ਕਰੀਏ ਚੈੱਕ ਚੀਅਰਸ ਚੀਅਰਸ ਉਹਦੇ ਕਹਿੰਦਾ ਰੈਡੀ ਆ ਰੈਡੀ ਖਾ ਸਕਦੇ ਆ ਉਹਦੇ ਟਸ਼ਨ ਹੁੰਦਾ ਰੋਸਟ ਕਰਕੇ ਖਾਣ ਦਾ ਜੀ ਭਾਈ ਹਾਂਜੀ ਆ ਵੀ ਕੰਮ ਆਪਣੇ ਤੀ ਸ਼ੋਭਾ ਥਾਣਾ ਕਰੋ ਕਰ ਕਰ ਕੋਈ ਗੱਲ ਨਹੀਂ ਸ਼ੋਭਾ ਥਾਣਾ ਦੱਸ ਧਿਆਨ ਨਾਲ ਧਿਆਨ ਨਾਲ ਸੁੱਟਣਾ ਨਹੀਂ ਮੇਰਾ ਯਾਰ ਸ਼ੋਭ ਕਹਿਣਕ ਲਾਈ ਨਾ ਬਸ ਠੀਕ ਯਾਰ ਇਸ ਤਰ੍ਹਾਂ ਤੂੰ ਕਾਲ ਕਰੇਗਾ ਭਰਾ ਨੂੰ ਤੁਪੀ ਚੱਟ ਲਾ ਇਹਨੂੰ ਕਿਹੜੇ ਪਿਆਰ ਨਾਲ ਜੇ ਭਾਈ ਗੁੱਸਾ ਨਾ ਕਰਿਓ ਨਾ ਪਾਗਲ ਹੈ ਦੱਸ ਕੋਲਡ ਡਰਿੰਕ ਲੈ ਕੇ ਗਲਤੀ ਕੀਤੀ ਚਲੋ ਵੀ ਚੱਕੋ ਉਹ ਆ ਜਾਓ ਮਹਾਰਾਜ ਮੈਨੂੰ ਵੀ ਮਜ਼ਾ ਆਵੇ ਇਹਨਾਂ ਨੇ ਨੀ ਬਲੌਗ ਬਣਾਉਣ ਦੇਣਾ ਤੇਰੀ ਬਣੀ ਹੋਵੇ ਚੱਕ ਜੇ ਭਾਈ ਚਾਂਪਾਰਾ ਵੀ ਤਰੋ ਨਿਕਲਦਾ ਨਾ ਇਹ ਨਹੀਂ ਆਹ ਗੱਲ ਕੇ ਗਲਤ ਨਹੀਂ ਯਾਰ ਇੱਧਰ ਇਹੋ ਇੱਧਰ ਧਿਆਨ ਦੇ ਹੁਣ ਕਿੰਨੀਆਂ ਲਾਈਏ ਦੱਸੋ ਲਾਰੋ ਭਰ ਦੋ ਇੱਕ ਇੱਕ ਲਾਰੋ ਠੀਕ ਇਹ 'ਚ ਬਣਨਾ ਵੀ ਛੇਤੀ ਜੇ
ਆ ਜਾਊਗਾ ਮੈਗੀ ਮਸਾਲਾ ਤੇ ਠੀਕ ਆ ਅਮੀਰ ਦਾ ਓਏ ਪੂਰਾ ਬੈਗ ਲਾਣਾ ਭਾਈ ਅੱਧਾ ਅੱਧਾ ਓਏ ਅੱਧਾ ਮਿਕਸ ਅੱਧਾ ਮੀਟ ਅੱਧਾ ਮੈਗੀ ਨਿੰਬੂ ਚੈੱਕ ਕਰੋ ਜੀ ਘਰ ਦੇ ਕੱਟੇ ਹੋਏ ਔਰਗੈਨਿਕ ਨਿੰਬੂ ਪਾਤਾ ਨਿੰਬੂ ਹਾਂਜੀ ਜੀ ਤੋ ਤੁਸੀਂ ਦੇਖਿਆ ਕਿ ਥੋੜ੍ਹਾ ਬਹੁਤ ਇੰਜੋਇਮੈਂਟ ਕੀਤਾ ਲਾਈਫ ਨੂੰ ਥੋੜ੍ਹਾ ਜਿਹਾ ਡਾਈਵਰਟ ਕਰਿਆ ਕਰੋ ਸਾਰੀਆਂ ਟੈਨਸ਼ਨਾਂ 'ਚੋਂ ਨਿਕਲ ਕੇ ਥੋੜ੍ਹਾ ਜਿਹਾ ਆਪਣੇ ਦਿਮਾਗ ਨੂੰ ਆਪਣੇ ਥੋੜ੍ਹੇ ਜਿਹੇ ਟੈਨਸ਼ਨਾਂ ਨੂੰ ਨਾ ਸਾਈਡ 'ਤੇ ਰੱਖ ਕੇ ਰਿਲੈਕਸ ਕਰਿਆ ਕਰੋ ਉਹਦੇ ਨਾਲ ਕੀ ਹੁੰਦਾ ਕਿ ਤੁਸੀਂ ਅੱਗੇ ਜੋ ਸੋਚਣਾ ਹੈ ਜਾਂ ਜੋ ਤੁਸੀਂ ਅਚੀਵ ਕਰਨਾ ਆ ਨਾ ਬੰਦਾ ਥੋੜ੍ਹਾ ਜਿਹਾ ਕਲੀਅਰ ਕਰ ਸਕਦਾ ਉਹਨੂੰ ਅਦਰਵਾਈਜ਼ ਟੈਨਸ਼ਨਾਂ 'ਚ ਰਹਿਣਾ ਉਹ ਲੈਣਾ ਅਤੇ ਮੇਰਾ ਅੱਜ ਪ੍ਰੋਪਰਲੀ ਮੂਡ ਸੀਗਾ ਕਿ ਚੱਲ ਯਾਰ ਪਲੈਨ ਮੋਰਨਿੰਗ ਦਾ ਬਣ ਰਿਹਾ ਸੀਗਾ ਸਡਨਲੀ ਵਿੱਚੋਂ ਮੀਟਿੰਗ ਆ ਗਈ ਰਣਜੀਤ ਐਵਨਿਊ ਜਾਣਾ ਪਿਆ ਔਰ ਤੋਂ ਬਾਅਦ ਲੇਟ ਵੀ ਜ਼ਰੂਰ ਹੋ ਗਏ ਕਿੱਥੇ 2 ਵਜੇ ਦਾ ਟਾਈਮ ਸੀਗਾ 4 ਵੱਜ ਗਏ ਬਟ ਵੇਟ ਦਾ ਫਾਇਦਾ ਵੀ ਹੋਇਆ ਬਹੁਤ ਜ਼ਿਆਦਾ ਕਿ ਨਹੀਂ ਠੀਕ ਹੈ ਸੋ ਛੋਟੇ ਭਰਾ ਸਾਡੇ ਇਕੱਠੇ ਹੋਏ ਸੀਗੇ ਅਤੇ ਮੈਂ ਕਿਹਾ ਚੱਲ ਯਾਰ ਥੋੜ੍ਹਾ ਜਿਹਾ ਇਹਨਾਂ ਨਾਲ ਵੀ ਇੰਜੋਏ ਕਰਨਾ ਚਾਹੀਦਾ ਠੀਕ ਹੈ ਨਾ ਇਹ ਉਮਰ 'ਚੋਂ ਅਸੀਂ ਵੀ ਨਿਕਲੇ ਹਾਂ ਅਤੇ ਉਦੋਂ ਸਾਨੂੰ ਕੋਈ ਟੈਨਸ਼ਨ ਨਹੀਂ ਹੁੰਦੀ ਜਿਵੇਂ ਹੁਣ ਇਹਨਾਂ ਨੂੰ ਕੋਈ ਟੈਨਸ਼ਨ ਨਹੀਂ ਨਾ ਹੈਗੀ ਕਿ ਅੱਗੇ ਕੀ ਕਰਨਾ ਆ ਜੋਬ 'ਤੇ ਜਾਣਾ ਆ ਕੰਮ ਕਰਨਾ ਆ ਪੈਸੇ ਜੇ ਹਟਣਾ ਚਾਹੀਦਾ ਕੋਈ ਟੈਨਸ਼ਨ ਨਹੀਂ ਇੱਕ ਵਾਰ ਇੰਨੀ ਟੈਨਸ਼ਨ ਆ ਕਿ ਪੇਪਰ ਆ ਪੜ੍ਹਨਾ ਆ ਸਕੂਲ ਜਾਣਾ ਆ ਬਸ ਹੈ ਨਾ ਮਤਲਬ ਉਹ ਵਾਲੀ ਟੈਨਸ਼ਨ ਹੈਗੀ ਆ ਤੂੰ ਸਮਝਾ ਨਹੀਂ ਸਮਝਾ ਤੇਰੇ ਕੋ ਸਮਝਾਏਂਗੇ ਸੋ ਹੋਪ ਹੈ ਜੀ ਵੀਡੀਓ ਨੂੰ ਤੁਸੀਂ ਇੰਜੋਏ ਕੀਤਾ ਹੋਏਗਾ ਮੈਂ ਕਿਹਾ ਸੋਚਿਆ ਯਾਰ ਇੱਥੇ ਐਂਡ ਕੀਤਾ ਜਾਵੇ ਅਤੇ ਥੋੜ੍ਹਾ ਜਿਹਾ ਹੁਣ ਨਾ ਖਾ ਪੀ ਲਿੱਤਾ ਜਾਵੇ ਅਤੇ ਬਾਕੀ ਤੁਸੀਂ ਆਹ ਸਾਡਾ ਸ਼ਸਤਰ ਵੇਖ ਹੀ ਲਿਆ ਕਾਫੀ ਵੱਡਾ ਆ ਸੋ ਇਹ ਕੀ ਸੀ ਇੱਜਾਂ ਦੀ ਚੜ੍ਹ ਗਈ ਸੋ ਹੋਪ ਹੈ ਜੀ ਤੁਸੀਂ ਇਹ ਵਲੋਗ ਨੂੰ ਬਹੁਤ ਜ਼ਿਆਦਾ ਮਤਲਬ ਕਿ ਕਹਿੰਦੇ ਵਧੀਆ ਲੱਗਾ ਹੋਏਗਾ ਇੰਜੋਏ ਕੀਤਾ ਹੋਏਗਾ ਪੂਰਾ ਅਤੇ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਇਹੋ ਜਿਹੇ ਵਲੋਗ ਬਣਾਏ ਜਾਣ ਵੀਰ ਦੀ ਵੀ ਕੋਸ਼ਿਸ਼ ਇਹੀ ਹੁੰਦੀ ਹੈ ਜਾਂ ਮੇਰੀ ਵੀ ਹੁਣ ਕੋਸ਼ਿਸ਼ ਇਹੀ ਹੈ ਕਿ ਤੁਸੀਂ ਫੈਮਲੀ 'ਚ ਬਹਿ ਕੇ ਦੇਖ ਸਕੋ ਬਟ ਕੀ ਹੁੰਦਾ ਕਿ ਜਦੋਂ ਥੋੜ੍ਹਾ ਜਿਹਾ ਸਰਕਲ ਇਕੱਠਾ ਹੁੰਦਾ ਹੈ ਨਾ ਅਤੇ ਤੁਹਾਨੂੰ ਪਤਾ ਹੀ ਹੈ ਤਾਂ ਥੋੜ੍ਹਾ ਬਹੁਤ ਨਿਕਲ ਜਾਂਦਾ ਸੋ ਗਲਤੀਆਂ ਮਾਫ਼ ਕਰਿਓ ਸਬਸਕ੍ਰਾਈਬ ਕਰ ਦਿਓ ਚੈਨਲ ਨੂੰ ਅਤੇ ਹੁਣ ਨਾ ਮੂਡ ਥੋੜ੍ਹਾ ਜਿਹਾ ਹੋ ਗਿਆ ਸੀਰੀਅਸ ਕਿਉਂਕਿ ਹੁਣ ਨਾ ਟਾਈਮ ਹੋ ਰਿਹਾ ਆਫਿਸ ਜਾਣ ਦਾ ਸਾਡੇ ਬਾਬਰਚੀ ਕਦੀ ਵੀ ਹਾਇਰ ਕਰਨਾ ਹੋਵੇ ਨਾ ਤਾਂ ਮੈਂ ਇਹਦੇ ਕੰਟੈਕਟ ਡਿਟੇਲ ਤੁਹਾਡੀ ਡਿਸਕ੍ਰਿਪਸ਼ਨ 'ਚ ਦੇ ਦਾਂਗਾ ਵਿਆਹ ਵਿਊ ਵਾਸਤੇ ਫੰਕਸ਼ਨ ਵਾਸਤੇ ਠੀਕ ਹੈ ਬਹੁਤ ਬੰਦਾ ਵਧੀਆ ਵਾ ਠੀਕ ਹੈ ਇਹਦੇ ਕਜ਼ਨ ਦੇ ਜਿਹੜਾ ਵਿਆਹ ਆ ਰਿਹਾ ਉਹ 'ਚ ਵੀ ਇਹੀ ਹਾਇਰ ਆ ਠੀਕ ਹੈ ਨਾ ਸੋ ਠੱਗ ਗਏ ਯਾਰ ਐਕਚੁਲੀ ਨਾ ਹੁਣ ਦਿਮਾਗ 'ਚ ਨਾ ਕੋਈ ਚੀਜ਼ਾਂ 2-4 ਚੱਲਦੀਆਂ ਪਈਆਂ ਉਹਦੇ ਵੱਲ ਧਿਆਨ ਦਈਏ ਅਤੇ ਮੈਂ ਇੱਥੇ ਹੀ ਐਂਡ ਕਰਦਾ ਹਾਂ ਮਿਲਦੇ ਹਾਂ ਜੀ ਨੈਕਸਟ ਵਲੋਗ 'ਤੇ ਨੈਕਸਟ ਵੀਡੀਓ 'ਤੇ ਅਤੇ ਹੋਪ ਆ ਸ਼ਾਇਦ ਹੋ ਸਕਦਾ ਹੈ ਕਿ ਅਸੀਂ ਸੰਡੇ ਨੂੰ ਗੁੱਡੀਆਂ ਗੱਡੀਆਂ ਦਾ ਵਲੋਗ ਬਣਾਈਏ ਥੋੜ੍ਹਾ ਜਿਹਾ ਘਰ ਘੁਰ ਲਈਏ ਇੰਜੋਇਮੈਂਟ ਸੋ ਮਿਲਦੇ ਹਾਂ ਜੀ ਟੇਕ ਕੇਅਰ ਆਪਣੀ ਦੇਖ ਪਾ